हेलो जी, सलाम आदाब नमस्ते सत श्री अकाल ते जय साईं जी दी मेरे वालों जी ते मैं तुहाडा अपना देव हीर ते तुसीं देख रहे हो जी मेरा यूट्यूब चैनल देव हीर व्लॉग्स। ते जे तुसीं इस चैनल ते पहली बार आए हो तां चैनल नूं सबसक्राइब जरूर कर लिओ ते बैल आइकन नूं ऑन करना ना भुल्लिओ तां कि तुहानूं आउण वाली हर एक नवीं वीडियो दी अपडेट अपने मिलदी रहे। ते आओ शुरू करदे हां जी अज दा वीडियो। अज दे इस वीडियो दे विच आपां गल करनी आ कि साईं लाजी शाह सरकार अपना इन्ना इम्तिहान क्यों लैंदे ने, इन्ने अपने पेपर क्यों लैंदे ने। इह जिहड़ी गल आ, इह जिहड़ा सवाल आ, अपने सारिआं दे अंदर ही घूमदा रहिंदा। इह क्यों घूमदा रहिंदा, इह उस टॉपिक दे उत्ते आपां अज गल कर रहे हां कि इह कहिणा बड़ा सौखा कि असीं साईं लाजी शाह सरकार दे मुरीद हाँ, असीं साईं लाजी शाह सरकार दे आशिक हाँ, या ਤੁਸੀਂ ਕਿਸੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਤਾਂ ਆਪਾਂ ਬੜੇ ਸੌਖੇ ਤਰੀਕੇ ਨਾਲ ਕਹਿ ਦਿੰਦੇ ਹਾਂ ਕਿ ਅਸੀਂ ਉਹਦੇ ਆਸ਼ਿਕ ਹਾਂ। ਪਰ ਸਾਈਂ ਜੀ ਕਹਿੰਦੇ ਵੀ ਜੇ ਤੁਸੀਂ ਮੇਰੇ ਆਸ਼ਿਕ ਬਣਨਾ ਨਾ, ਜੇ ਤੁਸੀਂ ਮੇਰੇ ਆਸ਼ਿਕ ਹੋਣਾ, ਜੇ ਤੁਸੀਂ ਮੇਰੇ ਮੁਰੀਦ ਹੋਣਾ ਤਾਂ ਉਹਦੇ ਵਾਸਤੇ ਪੇਪਰਾਂ ਦੇ ਵਿੱਚੋਂ ਪਾਸ ਹੋਣਾ ਪੈਣਾ। ਇਹ ਸਾਈਂ ਲਾਡੀ ਸ਼ਾਹ ਸਰਕਾਰ ਆਪਣੇ ਇਮਤਿਹਾਨ ਇੰਨੇ ਤਾਂ ਹੀ ਲੈਂਦੇ ਨੇ। ਮੈਨੂੰ ਅਕਸਰ ਇੰਸਟਾਗ੍ਰਾਮ ਦੇ ਉੱਤੇ ਬਹੁਤ ਸਾਰੇ ਭੈਣਾਂ ਦੇ, ਬਹੁਤ ਸਾਰੇ ਵੀਰਾਂ ਦੇ ਬੜੇ ਮੈਸੇਜ ਆਏ ਨੇ ਕਿ ਭਾਅ ਜੀ ਇੰਨਾ ਅਸੀਂ ਸਬਰ ਕਰਦੇ ਹਾਂ ਪਰ ਸਾਈਂ ਲਾਡੀ ਸ਼ਾਹ ਸਰਕਾਰ ਜੀ ਕਿਉਂ ਨਹੀਂ ਸਾਡੀ ਸੁਣ ਰਹੇ। ਇਹ ਉਹਨਾਂ ਨੂੰ ਮੈਂ ਇਸ ਵੀਡੀਓ ਦੇ ਰਾਹੀਂ ਜਵਾਬ ਦੇ ਰਿਹਾ ਕਿ ਸਾਈਂ ਜੀ ਕੀ ਚਾਹੁੰਦੇ ਨੇ। ਸਾਈਂ ਜੀ ਕਹਿੰਦੇ ਨੇ ਕਿ ਜੇ ਤੁਸੀਂ ਕਿਸੇ ਨੂੰ ਕਹਿੰਦੇ ਹੋ ਨਾ ਕਿ ਅਸੀਂ ਸਾਈਂ ਲਾਡੀ ਸ਼ਾਹ ਸਰਕਾਰ ਦੇ ਮੁਰੀਦ ਹਾਂ ਤਾਂ ਕਹਿੰਦੇ ਮੈਂ ਇਮਤਿਹਾਨ ਤਾਂ ਲੈਣਾ ਕਿ ਮੁਰੀਦ ਹੋਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਕਿ ਹਰ ਇੱਕ ਕੋਈ ਵੀ ਉੱਠ ਕੇ ਇਹ ਨਾ ਕਹੇ ਕਿ ਮੈਂ ਸਾਈਂ ਲਾਡੀ ਸ਼ਾਹ ਸਰਕਾਰ ਦਾ ਬੜਾ ਤਕੜਾ ਮੁਰੀਦ ਹਾਂ, ਮੈਂ ਸਾਈਂ ਲਾਡੀ ਸ਼ਾਹ ਸਰਕਾਰ ਦਾ ਬੜਾ ਤਕੜਾ ਆਸ਼ਿਕ ਹਾਂ। ਹਰ ਕੋਈ ਉੱਠ ਕੇ ਇਹ ਨਾ ਕਹੇ, ਇਹ ਗੱਲ ਸਿਰਫ ਉਹੀ ਕਹੇ ਜਿਹੜਾ ਸਾਈਂ ਲਾਡੀ ਸ਼ਾਹ ਸਰਕਾਰ ਦੇ ਦਿੱਤੇ ਹੋਏ ਪੇਪਰਾਂ ਦੇ ਵਿੱਚੋਂ ਪਾਸ ਵੀ ਹੋਵੇ। ਸਾਈਂ ਲਾਡੀ ਸ਼ਾਹ ਸਰਕਾਰ ਨੂੰ ਜਦੋਂ ਆਪਾਂ ਮੰਨਦੇ ਹਾਂ ਤਾਂ ਸਾਈਂ ਜੀ ਆਪਣੇ ਬੜੇ ਇਮਤਿਹਾਨ ਲੈਂਦੇ ਨੇ, ਬੜਾ ਸਬਰ ਦੇਖਦੇ ਨੇ। ਅਤੇ ਜਿਹੜਾ ਉਸ ਇਮਤਿਹਾਨਾਂ ਦੇ ਵਿੱਚੋਂ ਸਬਰ ਦੇ ਨਾਲ, ਯਕੀਨ ਦੇ ਨਾਲ ਪਾਸ ਹੋ ਕੇ ਲੰਘ ਜਾਂਦਾ ਨਾ, ਫਿਰ ਸਾਈਂ ਜੀ ਉਹਦੇ ਉੱਤੇ ਆਪਣੀ ਮੋਹਰ ਲਵਾਉਂਦੇ ਨੇ ਕਿ ਇਹ ਸਾਈਂ ਲਾਡੀ ਸ਼ਾਹ ਸਰਕਾਰ ਦਾ ਮੁਰੀਦ ਆ, ਕਿ ਇਹ ਮੇਰਾ ਮੁਰੀਦ ਆ। ਫਿਰ ਉਹ ਬੰਦਾ ਅੱਗੇ ਜਾ ਕੇ ਰੌਲਾ ਪਾ ਸਕਦਾ ਕਿ ਮੈਂ ਲਾਡੀ ਸ਼ਾਹ ਦਾ ਮੁਰੀਦ ਹਾਂ। ਅਤੇ ਜਿਹੜੇ ਬੰਦੇ ਇਹ ਕਹਿੰਦੇ ਨੇ ਕਿ ਅਸੀਂ ਸਾਈਂ ਜੀ ਨੂੰ ਮੰਨਦੇ ਹਾਂ, ਅਸੀਂ ਮੁਰੀਦ ਹਾਂ, ਉਸ ਤੋਂ ਬਾਅਦ ਵੀ ਸਾਈਂ ਜੀ ਦੇ ਦਿੱਤੇ ਹੋਏ ਇਮਤਿਹਾਨਾਂ ਦੇ ਵਿੱਚੋਂ ਪਾਸ ਨਹੀਂ ਹੋ ਹੁੰਦਾ, ਇਮਤਿਹਾਨ ਸ਼ੁਰੂ ਹੁੰਦੇ ਹੀ ਉਹਨਾਂ ਦਾ ਸਬਰ ਟੁੱਟਣ ਲੱਗ ਜਾਂਦਾ। ਉਹ ਇਹ ਸੋਚਣ ਲੱਗ ਜਾਂਦੇ ਨੇ ਕਿ ਯਾਰ ਕਿਉਂ, ਕਿ ਅਸੀਂ ਤਾਂ ਸਾਈਂ ਜੀ ਨੂੰ ਇੰਨਾ ਮੰਨਦੇ ਹਾਂ ਪਰ ਸਾਡੇ ਹੀ ਸਾਈਂ ਜੀ ਇੰਨੇ ਪੇਪਰ ਕਿਉਂ ਲੈ ਰਹੇ ਨੇ, ਇੰਨਾ ਅਸੀਂ ਸਬਰ ਕੀਤਾ ਹੋਇਆ। ਜਦੋਂ ਆਪਾਂ ਸਬਰ ਨੂੰ ਗਿਣਨ ਲੱਗ ਜਾਂਦੇ ਹਾਂ ਨਾ ਕਿ ਸਾਨੂੰ 2 ਸਾਲ ਹੋ ਗਏ ਸਬਰ ਕਰਦਿਆਂ ਨੂੰ, ਸਾਨੂੰ 4 ਸਾਲ ਹੋ ਗਏ ਸਬਰ ਕਰਦਿਆਂ ਨੂੰ, ਉਹ ਪਿਆਰ ਥੋੜ੍ਹੀ ਆ। ਸਬਰ ਦਾ ਮਤਲਬ ਤਾਂ ਉਹ ਹੁੰਦਾ ਜਿਹਦੇ ਵਿੱਚ ਕੋਈ ਹਿਸਾਬ ਨਹੀਂ, ਕਿ ਭਾਈ ਅਸੀਂ ਸਬਰ ਕਰਕੇ ਬੈਠੇ ਹਾਂ, ਜਦੋਂ ਤੁਹਾਡਾ ਜੀ ਹੋਊਗਾ ਉਦੋਂ ਤੁਸੀਂ ਝੋਲੀ ਭਰਦੇ ਹੋ, ਅਸੀਂ ਬੈਠੇ ਹਾਂ, ਕੁਛ ਦਿਓ ਜਾਂ ਨਾ ਦਿਓ। ਫਿਰ ਉਹ ਪੇਪਰਾਂ 'ਚੋਂ ਪਾਸ ਹੁੰਦਾ, ਫਿਰ ਉਹ ਅੱਗੇ ਜਾ ਕੇ ਰੌਲਾ ਪਾ ਸਕਦਾ ਕਿ ਮੈਂ ਲਾਡੀ ਸ਼ਾਹ ਦਾ ਮੁਰੀਦ ਹਾਂ, ਮੈਂ ਲਾਡੀ ਸ਼ਾਹ ਦਾ ਆਸ਼ਿਕ ਹਾਂ। ਬਿਨਾਂ ਪੇਪਰਾਂ 'ਚੋਂ ਪਾਸ ਹੋਏ ਆਪਾਂ ਨਹੀਂ ਕਹਿ ਸਕਦੇ। ਸੋ ਇੰਨੀ ਕੁ ਗੱਲ ਆ, ਇਹਨੂੰ ਇੱਕ ਪੱਲੇ ਬੰਨ ਲਓ ਕਿ ਜ਼ਿੰਦਗੀ ਦੇ ਵਿੱਚ ਸਬਰ ਦੇ ਨਾਲ ਚੱਲਣਾ, ਯਕੀਨ ਦੇ ਨਾਲ ਚੱਲਣਾ, ਫਿਰ ਤੁਸੀਂ ਹਰ ਇੱਕ ਇਮਤਿਹਾਨ ਦੇ ਵਿੱਚੋਂ ਪਾਸ ਹੁੰਦੇ ਜਾਓਗੇ ਅਤੇ ਸਾਈਂ ਜੀ ਦੇ ਮੁਰੀਦਾਂ ਦੇ ਵਿੱਚ ਤੁਹਾਡਾ ਨਾਮ ਆਉਂਦਾ ਜਾਊਗਾ। ਸੋ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ, ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਜੈ ਸਾਈਂ ਜੀ ਦੀ।